नमस्कार जी साਰਿਆਂ ਨੂੰ। ਅੱਜ ਅਸੀਂ ਇੱਕ ਵਾਰੀ ਫੇਰ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੁਸੀਂ ਦੇਖੋਗੇ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਬੜਾ ਚੱਲ ਰਿਹਾ ਹੈ, ਉਸ ਦੇ ਕਰਕੇ ਕਾਫੀਆਂ ਨੂੰ ਗਲਾ ਖਰਾਬ, ਜ਼ੁਕਾਮ ਤੇ ਖਾਂਸੀ ਦੀ ਸ਼ਿਕਾਇਤ ਵੱਧਦੀ ਜਾ ਰਹੀ ਹੈ। ਉਹਦੇ ਲਈ ਤੁਹਾਨੂੰ ਇੱਕ ਦੇਸੀ ਨੁਸਖਾ ਦੱਸਣ ਜਾ ਰਹੇ ਹਾਂ। ਤੁਸੀਂ ਕਰਨਾ ਕੀ ਹੈ, ਥੋੜ੍ਹਾ ਜਿਹਾ ਲੈਣਾ ਅਦਰਕ ਦਾ ਰਸ, ਉਹਦੇ 'ਚ ਇੱਕ ਕਾਲੀ ਮਿਰਚ ਪੀਸ ਲੈਣੀ ਹੈ ਤੇ ਥੋੜ੍ਹਾ ਜਿਹਾ ਪਾਉਣਾ ਸ਼ਹਿਦ। ਤਿੰਨਾਂ ਨੂੰ ਮਿਸ਼ਰਣ ਨੂੰ ਮਿਲਾ ਕੇ ਇਹਨੂੰ ਦਿਹਾੜੀ ਦੇ ਵਿੱਚ 2 ਵਾਰੀ ਚੱਟਣਾ। ਤੁਸੀਂ ਦੋ ਦਿਨ ਦੇ ਵਿੱਚ ਤੁਸੀਂ ਦੇਖੋਗੇ ਤੁਹਾਨੂੰ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ। ਜਾਣਕਾਰੀ ਵਧੀਆ ਲੱਗੀ ਹੈ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਸਤਿ ਸ਼੍ਰੀ ਅਕਾਲ।